वालेकुम दोस्तों, तुसी देख रहे अरफल एनिमल टीवी ते मैं तुहाडा मेज़बान मोहम्मद नईम। सब तो पहला अपने चैनल नूं करो सबसक्राइब ते नाल ही लगे बैल आइकॉन दे बटन नूं करो प्रेस ताकि साडी आने वाली हर नई वीडियो पहुंचे साडे वीरां तक बासानी। अज भरावां दी खिदमत दे विच दो प्योर वलैतन गावां दी वीडियो लैके हाजिर होए हां, एक पहले सूबे दे विच एक दूजे सूबे दे विच। जिहड़ी दूजे सूबे च उहदा पहले सूबे दुध दा की रिकॉर्ड है, ये गल्लां आपां मालकां को पुछांगे। मेरे कैमरामैन साहब तुहानूं करावणगे जानवर दीआं तसल्लियां, इस तों बाद मालकां नाल गल्लां करांगे। ये गल पुछांगे सूमन च किन्ने दिन लैंदी, ये गल्लां मालकां को पुछांगे क्योंकि वह सूमन च कुछ दिन लैंदियां ने। कैमरामैन साहब जानवर विखाओ, इस तों बाद चंद गल्लां मालकां नाल करांगे, मालकां को पुछांगे की रेट है ते वीरां भरावां नूं किन्ने च देणे। कैमरे दे सिरों कोनी ने जानवर नंबर एक वेखो जी, ए जी प्योर बलैतन गां है जी, सिरों कोनी है, कोई सिंग सुंग नहीं है। दूजे सूबे दे विच माशाल्लाह काला शाह थाने बड़ा सोहना वाना है जी। आइए सूण च कुछ दिन लैंदी है, किन्ने दिन लैंदी है ये गल आप मालकां को पुछांगे क्योंकि आपां नूं बित काली शाह आखे जी। सिरों कोनी बड़ा सोहना रंग है, बड़ा सोहना वाना है, काला शाह थाने पूरी तसली मेरे कैमरामैन साहब तुहानूं करावणगे। उस तो बाद मालकां को पुछांगे की रेट शेट है। चारे थान आपदियां विरलां ते बराबर खड़े ने, मुठ मुठ दा थाने पूरी तसली कैमरामैन साहब करावणगे। इस तों बाद मालकां नाल गल्लां करांगे। सूमन च ये दिन लैंदी है ये गल्लां पुछांगे उन्हां को। वीडियो नूं लाइक ते शेयर जरूर करा करो ते चैनल नूं सबसक्राइब करना ना भुलिया करो। तुहाडे वीरां भरावां दा आपदा चैनल है, जे आपदे वीरां भरावां लई मेहनत करने तां कि साडे वीर भरा मुनासिब ते मकूल कीमत च जानवर खरीद सकन। जानवर नंबर एक तसलियां कराओ कैमरामैन साहब, उदू बाद तुसी जानवर नंबर दो दी तसली करावनी है। पहला जानवर नंबर एक विखावना तसली नाल, जानवर विखावन च कमी नहीं रहनी चाहिए, अगर लैने देने मुकद्दर ने। पूरी तसली कराया जे काला शाह थाने, कैमरामैन साहब तसली पूरी करावणगे। इस तों बाद माशाल्लाह मुठ मुठ दा थाने, रब ने बड़ा सोहना थान लाया जी, पूरी तसली का बड़ा सोहना वाना है। कैमरे की आखना सोना मिट्टी है सारा भरावान, चारे थान आपदियां विरलों के बराबर ने, सोना मिट्टी है सारा कुछ। कैमरे की आखना भरावान विखा है ताकि वीर भरा के दिल च किसी दे कोई शक शुभा ना रहे भी जानवर विखाया नहीं तसली नाल या जानवर विखावन च कोई कमी रही। असी कोशिश करी दी भरावान तसलियां नाल जानवर विखाइए ताकि जानवर विखावन च कमी ना रहे। अगर लेने देने मुकद्दर ने जी, पूरी तसली कराने जी। कैमरामैन साहब जानवर तसलियां नाल विखाया करो ताकि कल नूं कोई वीर भरा इतराज़ ना करे भी जानवर तसली नाल नहीं विखाया। प्योर वलैतन है जी, पूरी तसली कैमरामैन साहब कराते पे ने। इन्हां ने बी रखाया है या इन्होंने बच्चे तो कराई है, ये गल्लां मालकां को आपां बाद च पुछांगे जदों उन्हां दा आपां इंटरव्यू करांगे, उन्हां तों पूरियां तसलियां लांगे। पहले सूबे दे विच इहदे थान च कोई छट्टा फुहार या कोई मसला मसैल, वो गल्लां वी आपां मालकां को पुछांगे। कैमरामैन साहब जानवर पूरा तसली नाल विखा दिओ। उस तों बाद तुसीं जानवर नंबर दो ते लैके जाना, जानवर नंबर दो विखाना है, उनका भी पूरी तसली करानी, उनका सूण च किन्ने दिन ने वो गल्लां भी आपां मालकां को पुछांगे। माशाल्लाह बड़ा सोहना वाना है जी, पूरी तसली मेरे कैमरामैन साहब कराते पए ने। जानवर इंशाल्लाह विखावन च कमी नहीं रहेगी, अगर लैने देने मुकद्दर ने जी। पूरी तसली कराओ, जानवर टोर फेर के भरावान नूं तां विखाईदा है ताकि किसी वीर भरा दे दिल च कोई शक शुभा ना जावे भी जानवर टोर फेर के नहीं विखाया या जानवर टोरदा नहीं सही, कोई मसला मसायल तो नहीं है। इसलिए टोर फेर के विखाईदा भी जानवर टोर फेर के विखाइए ताकि किसी वीर भरा दे दिल च कोई शक शुभा ना रहे। वीडियो नूं लाइक ते शेयर जरूर करा करो ते चैनल नूं सबसक्राइब करना ना भुला करो। तुहाडे वीरां भरावां दा आपदा चैनल है, असीं आपदे वीरां भरावां लई मेहनत करने हां ताकि वीर भरा मुनासिब ते मकूल कीमत च जानवर खरीद सकण। माशाल्लाह सोहना वाना है जी कैमरामैन साहब, जानवर विखावण च कमी नहीं रहनी चाहिए, अगर लैने देने मुकद्दर ने जी। ठीक हो गया, जानवर नंबर दो ते आइयो, छड़ दे इन खुला पावे, कोई मसला नहीं, खुला खोल दे। हाँ जी रस्सा खोल दे, जानवर नंबर दो दे उन्होंने कभी रस्सा रुस्सा नहीं पाया जी, भाई जी मालकां ने ये वाड़ा जहा बनाया हुआ, मेरा कैमरामैन साहब वाड़े से भी कमावन दे। माशाल्लाह वाह वाह बच्चियां उन्होंने रखी हुई ने, तो वह हूँ उन्होंने कोई जरूरत है जिस वजह तो सेल कर रहे हैं। भाई ने साढ़े मालकां को भी तुम पहुँचा देंगे, आप
ਜ਼ਿਮੀਦਾਰਾਂ ਭਾਈਆਂ ਕੋਲ ਤੋਂ ਡੰਗਰ ਲੈ ਕੇ ਵੀਰਾਂ ਭਰਾਵਾਂ ਨੂੰ ਦੇਈਦੇ ਨੇ ਤਾਂ ਕਿ ਮੁਨਾਸਬ ਤੇ ਮਕਬੂਲ ਕੀਮਤ 'ਚ ਭਰਾਵਾਂ ਨੂੰ ਮਿਲ ਸਕਣ। ਇਹ ਜੀ ਜਾਨਵਰ ਨੰਬਰ 2 ਹੈ ਜੀ, ਪਿਓਰ ਬਲੈਤਨ ਹੈ। ਪਹਿਲੇ ਸੂਏ ਦੇ ਵਿੱਚ ਛੋਟੀ ਛੋਟੀ ਸਿੰਘੀ ਹੈ, ਸੂਵਾਂ 'ਚ ਮੂੰਹ ਦੋਂਦੀ ਹੈ ਜੀ। ਮਾਸ਼ਾਅੱਲਾ ਸੋਹਣਾ ਥਾਣ ਹੈ ਜੀ, ਛੋਟਾ ਛੋਟਾ ਜਿਹਾ ਥਾਣ ਹੈ ਅਤੇ ਮਾਸ਼ਾਅੱਲਾ ਸੋਹਣਾ ਥਾਣ ਹੈ ਜੀ। ਪਹਿਲੇ ਸੂਏ ਦੇ ਵਿੱਚ ਸੂਵਾਂ 'ਚ ਕਿੰਨੇ ਦਿਨ ਲੈਂਦੀ ਹੈ, ਚਾਰੇ ਥਣ ਆਪਦੀਆਂ ਵਿਰਲਾਂ ਦੇ ਬਰਾਬਰ ਨੇ ਜੀ। ਸੂਆਂ 'ਚ ਕਿੰਨੇ ਦਿਨ ਲੈਂਦੀ ਹੈ ਇਹ ਗੱਲਾਂ ਆਪਾਂ ਮਾਲਕਾਂ ਕੋਲ ਪੁੱਛਾਂਗੇ। ਛੋਟੀ ਛੋਟੀ ਸਿੰਘੀ ਹੈ, ਕੈਮਰਾਮੈਨ ਸਾਹਿਬ ਤਸੱਲੀ ਕਰਾਉਂਦੇ ਨੇ, ਬੜਾ ਸੋਹਣਾ ਵਾਨਾ ਹੈ ਜੀ। ਆਓ ਇੱਕ ਸਜਦਾ ਕਰੇ ਆਲਮੇ ਮਦਬੋਸ਼ੀ ਮੇਂ, ਲੋਕ ਕਹਤੇ ਹੈ ਕਿ ਸਾਗਰ ਕੋ ਖੁਦਾ ਯਾਦ ਹੈ। आओ एक सजदा करें आलमे मदहोशी में, लोग कहते हैं कि सागर को खुदा याद में। जानवर भाई जी कैमरे की अख तो डरया हो क्योंकि उन्होंने कभी रस्सी रुस्सी नहीं पाई, खुले वाड़ा बनाया हो जी जिले जानवर घूमते फिरते हैं। भाई जी तुम जी साहु बड़ी है पैने अगले हाथों फैलाते पैने, लेकिन जानवर हिलता भी आता नहीं क्योंकि हूँ साढ़े वजह तो उन्होंने समझे भी कोई डॉक्टर आ गया टीका लाने वाला, जिस वजह तो डरया हो। ਪੂਰੀ ਤਸੱਲੀ ਕੈਮਰਾਮੈਨ ਸਾਹਿਬ ਕਰਾਉਣੇ ਪੈਣੇ, ਅੱਗੋਂ ਫੜ ਕੇ ਰੱਖਿਆ ਜੀ ਭਾਜੀ ਇੱਕ ਵਾਰੀ, ਮਾਸ਼ਾਅੱਲਾ ਵਾਨਾ ਵਿਖਾ ਲਈਏ ਵੀ ਬੜਾ ਸੋਹਣਾ ਵਾਨਾ ਹੈ, ਸੋਹਣਾ ਥਾਣ ਹੈ ਜੀ। ਪੂਰੀ ਤਸੱਲੀ ਕੈਮਰਾਮੈਨ ਸਾਹਿਬ ਕਰਾਉਣੇ ਪੈਣ, ਸ਼ੱਕ ਸ਼ੁਬਾ ਨਹੀਂ ਤਾਂ ਨਹੀਂ ਰਹਿਣ ਦਿਆਂਗੇ, ਤਾਂ ਕਿ ਕਿਸੇ ਕਿਸਮ ਦਾ ਸ਼ੱਕ ਸ਼ੁਬਾ ਨਹੀਂ ਰਹਿਣ ਦਿਆਂਗੇ, ਕਿਉਂਕਿ ਵੀਰ ਭਰਾ ਇਤਰਾਜ਼ ਨਾ ਕਰੇ ਕਿ ਜਾਨਵਰ ਤਸੱਲੀ ਨਾਲ ਨਹੀਂ ਖਾਇਆ। ਮਾਸ਼ਾਅੱਲਾ ਵਾਨਾ ਸੋਹਣਾ ਜੀ, ਕੈਮਰਾਮੈਨ ਸਾਹਿਬ ਜਾਨਵਰ ਦਾ ਵਾਨਾ ਵਿਖਾਓ। ਮਾਸ਼ਾਅੱਲਾ ਸੋਹਣਾ ਵਾਨਾ ਅਤੇ ਸੋਹਣਾ ਥਾਣ ਲੱਗਾ ਜੀ, ਪੂਰੀ ਤਸੱਲੀ ਕਰਾਓ। ਚਾਰੇ ਥਾਣ ਆਪਦੀਆਂ ਵਿਰਲਾਂ ਦੇ ਬਰਾਬਰ ਨੇ, ਛੋਟੀ ਛੋਟੀ ਸਿੰਘੀ ਹੈ। ਤਸੱਲੀ ਕਰਾਓ, ਤਸੱਲੀ ਵਾ ਵਾੜਾ ਹੈ ਜੀ। ਰੱਸਾ ਰੁੱਸਾ ਕਦੀ ਨਹੀਂ ਪਾਇਆ ਅਸੀਂ, ਹੁਣ ਰੱਸਾ ਆ ਕੇ ਰੱਸਾ ਉਹਨਾਂ ਕੋਲ ਪਵਾਇਆ ਵੀ ਤਾਂ ਉਹਨਾਂ ਦੇ ਸਮਝ ਦੇਣ 'ਚ ਡੰਗਰਾਂ ਦੇ ਵੀ ਕਿਤੇ ਡਾਕਟਰ ਆ ਗਏ, ਡੰਗਰ ਡਾਕਟਰ ਸਾਨੂੰ ਟੀਕੇ ਠੋਕਣ ਦੇ, ਅਤੇ ਜਾਨਵਰ ਟੀਕਿਆਂ ਤੋਂ ਬੜੇ ਜ਼ਿਆਦਾ ਚੱਲਦੇ ਨੇ। ਫਿਰ ਜ਼ਿਮੀਦਾਰ ਭਾਈ ਨੇ ਹਫਾਜ਼ਤੀ ਟੀਕੇ ਲਵਾਉਂਦੇ ਰਹਿੰਦੇ ਨੇ ਤਾਂ ਕਿ ਜਾਨਵਰਾਂ ਨੂੰ ਕੋਈ ਮਸਲਾ ਮਸਾਇਲ ਨਾ ਹੋਵੇ। ਮਾਸ਼ਾਅੱਲਾ ਸੋਹਣਾ ਥਾਣ ਅਤੇ ਸੋਹਣਾ ਵਾਨਾ ਹੈ। ਸੂਣ 'ਚ ਕਿੰਨੇ ਦਿਨ ਲੈਂਦੀ ਹੈ ਇਹ ਗੱਲਾਂ ਮਾਲਕਾਂ ਕੋਲ ਪੁੱਛਿਆ ਗਿਆ। ਭਾਈ ਹੱਥ ਲਾਉਂਦੇ ਪੈਣੇ ਆ, ਵੇਖੋ ਗਾਂ ਹਿਲ ਜੁਲ ਨਹੀਂ ਕਰਦੀ ਪਈ, ਗਾਂ ਬੜੀ ਸਾਊ ਸੀਲ ਅਤੇ ਸਾਊ ਹੈ। ਆਹ ਵੇਖੋ ਜੀ ਪੂਰੀ ਤਸੱਲੀ ਕੈਮਰੇ ਦੀ ਅੱਖ ਨਾਲ ਕਰਾਇਆ ਜੇ। ਕੈਮਰਾਮੈਨ ਸਾਹਿਬ ਜਾਨਵਰ ਵਿਖਾਵਣ 'ਚ ਕਮੀ ਨਹੀਂ ਰਹਿਣੀ ਚਾਹੀਦਾ, ਲੈਣੇ ਦੇਣੇ ਮੁਕੱਦਰ ਨੇ, ਦੁੱਧ ਪੁੱਤਰ ਵੀ ਨਸੀਬਾਂ ਦੇ ਨੇ। ਪੂਰੀਆਂ ਤਸੱਲੀਆਂ ਕਰਾਇਆ ਕਰੋ ਤਾਂ ਕਿ ਕਿਸੇ ਵੀਰ ਭਰਾ ਦੇ ਦਿਲ 'ਚ ਸ਼ੱਕ ਸ਼ੁਬਾ ਨਾ ਰਹੇ ਵੀ ਜਾਨਵਰ ਤਸੱਲੀ ਨਾਲ ਨਹੀਂ ਵਿਖਾਇਆ ਜਾਂ ਜਾਨਵਰ ਵਿਖਾਵਣ 'ਚ ਕੋਈ ਕਮੀ ਰਹੀ। ਛੋਟੀ ਛੋਟੀ ਸਿੰਘੀ ਹੈ, ਪਿਓਰ ਵਲੈਤਨ ਵਲੈਤਨ ਹੈ, ਪੂਰੀ ਤਸੱਲੀ ਕਰਾਉਂਦੇ ਨੇ ਜੀ। ਆਓ ਹੁਣ ਤੁਹਾਨੂੰ ਚੰਦ ਗੱਲਾਂ ਮਾਲਕਾਂ ਨਾਲ ਕਰਾਉਣੇ ਛੱਡ ਦਿਓ ਭਾਅ ਜੀ, ਕੋਈ ਮਸਲਾ ਨਹੀਂ। ਤੁਰਦਾ ਫਿਰਦਾ ਮਾਸ਼ਾਅੱਲਾ ਸੋਹਣਾ ਜਾਨਵਰ ਹੈ ਜੀ, ਪੂਰੇ ਵਾੜੇ 'ਤੇ ਤਸੱਲੀ ਨਾਲ ਕੈਮਰਾ ਘੁਮਾ ਦਿਓ, ਉਹਨਾਂ ਨੂੰ ਵਿਖਾ ਦਿਓ। ਮਾਸ਼ਾਅੱਲਾ ਉਹਨਾਂ ਨੇ ਸੋਹਣੇ ਜਾਨਵਰ ਰੱਖੇ ਨੇ, ਗਾਵਾਂ ਦੇ ਸ਼ੌਕੀਨ ਨੇ ਅਤੇ ਗਾਵਾਂ ਹੀ ਰੱਖੀਆਂ ਹੋਈਆਂ ਨੇ ਜੀ। ਮੱਝਾਂ ਮੁੱਝਾਂ ਦੇ ਨਹੀਂ ਸ਼ੌਕੀਨ, ਗਾਵਾਂ ਦੇ ਸ਼ੌਕੀਨ ਨੇ ਅਤੇ ਗਾਵਾਂ ਹੀ ਰੱਖੀਆਂ। ਅਸਲਾਮ ਵਾਲੇਕੁਮ ਜੀ ਭਾਈ ਜੀ। ਵਾਲੇਕੁਮ ਸਲਾਮ, ਕੀ ਹਾਲ ਹੈ ਭਾਈ ਜੀ? ਠੀਕ ਠਾਕ ਜੀ। ਕੀ ਨਾਮ ਹੈ ਜੀ ਆਪਣਾ? ਮੇਰਾ ਨਾਮ ਜੀ ਆਸਫ ਨਵਾਜ਼ ਹੈ। ਆਸਫ ਨਵਾਜ਼ ਸਾਹਿਬ ਤਬੀਅਤ ਸੇ ਠੀਕ ਹੈ? ਮਜ਼ਾਜ ਠੀਕ ਨੇ ਭਰਾ ਦੇ। ਜਾਨਵਰ ਨੰਬਰ 1 ਵਿਖਾਇਆ ਜੀ ਆਪਾਂ, ਇਹ ਸੂਵਨ 'ਚ ਕਿੰਨੇ ਦਿਨ ਲੈਂਦਾ ਜੀ? ਹਾਂਜੀ ਤਕਰੀਬਨ ਜੀ ਇਹ 20 ਦਿਨ ਲੈਗਾ। 20 ਦਿਨ ਪੂਰੇ ਹੋ ਜਾਣਗੇ ਇਹਦੇ ਅਤੇ ਉੱਤੇ ਜਿਹੜੇ ਦਿਨ ਲੈ ਜਾਵੇ। ਠੀਕ ਹੋ ਗਿਆ ਜੀ। 20 ਦਿਨ ਉਂਝ ਟੀਕਾ ਰਖਾਇਆ ਕਿ ਬੱਚੇ ਕੋਲ ਕਰਾਈ? ਇਹ ਟੀਕਾ ਰਖਾਇਆ ਵਲੈਤੀ, ਬਹੁਤ ਚੰਗਾ ਟੀਕਾ ਰਖਾਇਆ। ਠੀਕ ਹੋ, ਟੀਕੇ ਰਖਾਇਆ ਅਤੇ ਟੀਕਾ ਰਖਾਏ ਦੀ ਡੇਟ 'ਤੇ ਵੀ ਆਈਏ 20 ਦਿਨ ਪੈ ਨੇ। 20 ਦਿਨ ਪੈ ਨੇ, ਠੀਕ ਹੋ ਗਿਆ। ਅਤੇ ਇਹਦਾ ਪਹਿਲੇ ਸੂਏ ਦੇ ਵਿੱਚ ਦੁੱਧ ਦਾ ਕੀ ਰਿਕਾਰਡ ਰਿਹਾ? 9 ਲੀਟਰ ਰਿਹਾ ਜੀ ਪਹਿਲੇ ਸੂਏ। ਇੱਕ ਟਾਈਮ ਦਾ ਕਿ ਦੋ ਟਾਈਮਾਂ ਦਾ? ਨਹੀਂ ਜੀ ਇੱਕ ਟਾਈਮ ਦਾ, 9 ਲੀਟਰ, ਯਾਨੀ ਕਿ 18 ਲੀਟਰ ਦੁੱਧ ਦੋ ਟਾਈਮਾਂ ਦਾ? ਹਾਂਜੀ ਪੱਕਾ 18। ਅਤੇ ਥਣ ਦੇ ਵਿੱਚ ਕੋਈ ਛੱਟਾ ਫੁਹਾਰ ਕੋਈ ਮਸਲਾ ਮਸਾਇਲ? ਕੋਈ ਮਸਲਾ ਨਹੀਂ ਹੈਗਾ, ਉਹਦੇ ਜ਼ਿੰਮੇਦਾਰ ਹੋਵਾਂਗੇ। ਠੀਕ ਹੋ ਗਿਆ ਜੀ। ਅਤੇ ਜਾਨਵਰ ਨੰਬਰ 2 ਜਿਹੜਾ ਆਪਾਂ ਵਿਖਾਇਆ ਜੀ, ਹਾਂਜੀ, ਇਹ ਕਿੰਨੇ ਦਿਨ ਲੈਂਦਾ ਜੀ ਸੂਵਨ 'ਚ? ਇਹ ਵੀ ਤਕਰੀਬਨ ਜੀ 20 ਦਿਨ ਲੈਂਦਾ। ਇਹ ਮੂੰਹ ਕਿਵੇਂ ਜੀ? ਮੂੰਹ ਦੋਂਦੀ ਹੈ ਜੀ, ਦੋ ਮੂੰਹ ਦੋਂਦੀ ਹੈ, ਮੂੰਹ ਨਹੀਂ ਹੋਈ ਹੈ। 20 ਦਿਨ ਲੈਂਦੀ ਸੂਵਨ 'ਚ।
ਠੀਕ ਹੋ ਗਿਆ ਇਹਦੇ ਵਿੱਚ ਇਹ ਦੋਵੇਂ ਇਕੱਠੀਆਂ ਟੀਕਾ ਰਖਾਇਆ ਹਾਂਜੀ ਇਕੱਠਾ ਟੀਕਾ ਰਖਾਇਆ ਠੀਕ ਹੋ ਗਿਆ ਜੀ ਇਹਦੇ ਪਿਆਰ ਮੁਹੱਬਤ ਵਾਲਾ ਅਤੇ ਮਕੂਲ ਰੇਟ ਕੀ ਦੋਵਾਂ ਜਾਨਵਰਾਂ ਦਾ ਹਾਂਜੀ ਇਹਨਾਂ ਦਾ ਰੇਟ ਹੈ ਜੀ 3.5 ਲੱਖ ਭਾਈ ਜੀ 3.5 ਲੱਖ ਰੁਪਈਆ ਜ਼ਿਆਦਾ ਤੁਸੀਂ ਵੀਰ ਭਰਾ ਜੇ ਸਾਡੇ ਕਿਉਂਕਿ ਸਾਡੇ ਭਰਾ ਸਾਡੇ 'ਤੇ ਇਤਬਾਰ ਕਰਦੇ ਨੇ ਸਾਡੇ ਵੀਡੀਓ ਵੇਖ ਕੇ ਅਤੇ ਜਾਨਵਰ ਖਰੀਦਦੇ ਨੇ ਅਤੇ ਤੁਸੀਂ ਰੇਟ 'ਚ ਕੋਈ ਪਿਆਰ ਮੁਹੱਬਤ ਕਰੋ ਤਾਂ ਕਿ ਸਾਡੇ ਵੀਰ ਭਰਾ ਇਤਰਾਜ਼ ਨਾ ਕਰਨ ਵੀ ਆਸਫ ਨਵਾਜ਼ ਭਾਈ ਨੇ ਜਾਨਵਰ ਦਾ ਰੇਟ ਜ਼ਿਆਦਾ ਕੀਤਾ ਕੋਈ ਨਹੀਂ ਜੀ ਕੋਈ ਕਰ ਲਵਾਂਗੇ ਚਲੋ ਕੋਈ 5,000 ਲੈਸ ਕਰ ਲੈਂਦੇ ਹਾਂ 3,45,000 ਹਾਂਜੀ ਇਹ ਵੀ ਜ਼ਿਆਦਾ ਕੋਈ ਹੋਰ ਛੱਡ ਕੇ ਸਾਡੇ ਆਇਆਂ ਦਾ ਕੋਈ ਅਸੀਂ ਤੇਰੇ ਕੋਲ 25-30 ਕਿਲੋਮੀਟਰ ਬੰਦ ਕਰਕੇ ਆਏ ਵੀ ਆਸਫ ਨਵਾਜ਼ ਭਾਈ ਕੋਲ ਗਾਵਾਂ ਖੜੀਆਂ ਨੇ ਉਹਨਾਂ ਦੀ ਵੀਡੀਓ ਬਣਾਈਏ ਤਾਂ ਕਿ ਸਾਡੀ ਆਪਦੇ ਵੀਰਾਂ ਭਰਾਵਾਂ ਨੂੰ ਦੇਈਏ ਅਤੇ ਇਹਦੇ 'ਚ ਕੋਈ ਪਿਆਰ ਮੁਹੱਬਤ ਕਰ ਚਲੋ ਜੀ ਭਾਈ ਜੀ ਤੁਸੀਂ ਗਣੀ ਕਰਦੇ ਤਾਂ 5,000 ਹੋਰ ਛੱਡ ਦਿੰਦੇ 3,40,000 ਹਾਂਜੀ ਇਹਦੇ 'ਚ ਕੋਈ ਪਿਆਰ ਮੁਹੱਬਤ ਹੋਰ ਹੈਗਾ ਹਾਂਜੀ ਫਾਈਨਲੀ ਇਹ ਜੀ ਬਸ ਵੀ ਆ ਜਾਇਆ ਜੇ ਕਰ ਲਵਾਂਗੇ ਰੋਡਾਂ ਅੱਛਾ ਇਹ ਤੋਂ ਹੋਰ ਵੀ ਕਰੋ ਦੇ ਹਾਂਜੀ ਕਰ ਲਵਾਂਗੇ ਜੀ ਠੀਕ ਹੋ ਗਿਆ ਜੀ ਕੈਮਰਾਮੈਨ ਸਾਹਿਬ ਨੇ ਜਾਨਵਰ ਦੀਆਂ ਤਸੱਲੀ ਕਰਾ ਦਿੱਤੀ ਜਾਨਵਰ ਨੰਬਰ 1 ਅਤੇ ਜਾਨਵਰ ਨੰਬਰ 2 ਦੋਵੇਂ ਜਾਨਵਰ ਨੰਬਰ 1 ਜੀ ਪਹਿਲੇ ਸੂਏ ਦੇ ਵਿੱਚ 18 ਲੀਟਰ ਦੁੱਧ ਕਰਦਾ ਰਿਹਾ ਜੀ ਮਾਲਕਾਂ ਦੇ ਬਕੋਲ 18 ਦਿਨ ਕੋਈ ਛੱਟਾ ਨਹੀਂ ਕੋਈ ਫੁਹਾਰ ਨਹੀਂ ਕਿਸੇ ਕਿਸਮ ਦਾ ਕੋਈ ਮਸਲਾ ਨਹੀਂ ਹੁਣ ਉਹ ਸੁਮਨ ਦੇ ਵਿੱਚ 20 ਦਿਨ ਰਹਿੰਦਾ ਜੀ ਜਿਹੜਾ ਜਾਨਵਰ ਨੰਬਰ 2 ਹੈ ਜੀ ਉਹ ਪਹਿਲੇ ਸੂਏ ਦੇ ਵਿੱਚ ਉਹ ਵੀ ਸੁਮਨ ਦੇ ਵਿੱਚ 20 ਦਿਨ ਲੈਂਦੀ ਗਾਂ ਜੀ ਪਿਓਰ ਵਲੈਤਨ ਹੈ ਜੀ ਨਸਲਦਾਰ ਪਿਓਰ ਵਲੈਤਨ ਹੈ ਭਾਈ ਜੀ ਹਾਂਜੀ ਹਾਂਜੀ ਨਸਲਦਾਰ ਪਿਓਰ ਵਲੈਤਨ ਹੈ ਜੀ ਲੈਂਦੀਆਂ ਹੀ ਦੀਆਂ ਨੇ ਅੱਛਾ ਜੀ ਆਪਣੇ ਆਲਾ ਨਸਲ ਦੀਆਂ ਲਿਆਂਦੀਆਂ ਹੀ ਨੇ ਆਪਣੇ ਘਰ ਦੀਆਂ ਨੇ ਨਾ ਮੁੱਲ ਲਈਆਂ ਨੇ ਨਾ ਕੁਝ ਠੀਕ ਹੋ ਗਿਆ ਜੀ ਆਪਣੇ ਘਰ ਦੀਆਂ ਹੋਰ ਵੀ ਡੰਗਰ ਨੇ ਸਾਡੇ ਕੋਲੇ ਸਾਰੇ ਹੀ ਚੰਗੇ ਨੇ ਠੀਕ ਹੋ ਗਿਆ ਜੀ ਤੇ ਉਹ ਵੀ ਮੂੰਹ ਦੋਂਦੀ ਹੈ ਜੀ ਉਹ ਵੀ 20 ਦਿਨ ਲੈਂਦੀ ਸੁਮਨ ਦੇ ਵਿੱਚ ਦੋਵਾਂ ਜਾਨਵਰਾਂ ਦੀ ਡਿਮਾਂਡ ਹੈਗੀ 3,50,000 ਰੁਪਈਆ ਲੇਕਿਨ ਉਹਨਾਂ ਨੇ ਕਿਹਾ ਪਿਆਰ ਮੁਹੱਬਤ ਕਰਕੇ 3,40,000 'ਚ ਫਾਈਨਲ ਦੇ ਦਿਆਂਗੇ ਜਿਸ ਵੀਰ ਭਰਾ ਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਔਰ ਜਾਨਵਰ ਖਰੀਦਣਾ ਚਾਹੁੰਦਾ ਹੋਵੇ ਸਾਡਾ ਰਾਬਤਾ ਨੰਬਰ ਅਤੇ ਵਟਸਐਪ ਨੰਬਰ ਹੈ ਜੀ 0300-97-6073 0300-97-6073 ਅਸੀਂ ਉਮੀਦ ਕਰਦੇ ਹਾਂ ਸਾਡੇ ਵੀਰਾਂ ਭਰਾਵਾਂ ਨੂੰ ਸਾਡੀ ਅੱਜ ਵਾਲੀ ਵੀਡੀਓ ਪਸੰਦ ਆਈ ਹੋਵੇਗੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਇਸ ਦੇ ਨਾਲ ਹੀ ਆਪਦੇ ਮੇਜ਼ਬਾਨ ਮੁਹੰਮਦ ਨਈਮ ਨੂੰ ਦਿਓ ਇਜਾਜ਼ਤ ਇਨਸ਼ਾਅੱਲਾ ਬਹੁਤ ਜਲਦ ਇੱਕ ਹੋਰ ਨਈ ਵੀਡੀਓ ਨਾਲ ਹਾਜ਼ਰ ਹੋਵਾਂਗੇ ਅੱਲਾ ਹਾਫਿਜ਼।